शुरू करिए। अस्सलाम वालेकुम व्यूअर्स, उम्मीद करता हूँ आप सब खैर ऑफिस से होंगे। मैं हूँ ज़ोनैर अशरफ और आज बेसिकली कुछ पट्ठों की परचेजिंग की है। सईद भाई का माल दिखा रहा हूँ आपको, ठीक है। तो जो चीज़ें परचेज़ की हैं वो इस साइड में मौजूद हैं। इंशाल्लाह आपको टोटल इनके रेट्स वगैरह, जिस रेट में हमने परचेजिंग की है, कैसे की है, ठीक है, तो इंशाल्लाह टोटल डिटेल आपको वीडियो में देंगे। तो चलो जी वीडियो शुरू करते हैं। तो चलें जी सईद भाई से बात करते हैं। अच्छा सईद भाई, अपनी पहला तुसीं ना एड्रैस दस दिओ ਕਿਹੜਾ ਆਪਣਾ 57 ਜ਼ਿਲ੍ਹਾ ਸਾਹੀਵਾਲ ਹੈ ਜੀ ਤੁਹਾਡਾ। ਤੇ ਸਰ ਕਿੰਨੀਆਂ ਪੱਠਾਂ ਤੁਹਾਡੇ ਕੋਲ ਪਰਚੇਜ਼ ਕੀਤੀਆਂ ਨੇ? 4 ਜੀ। 4 ਠੀਕ ਹੈ। ਤੇ ਇੱਕ ਬੱਕਰਾ ਹੈ ਜੀ। ਬਿਹਤਰ ਹੈ ਸਰ। ਠੀਕ ਹੈ ਸਰ, ਇਧਰ ਭਾਈ ਨੂੰ ਮਾਈਕ ਫੜਾ ਦਿਓ, ਮੈਂ ਪੁੱਛਣਾ। ਅੱਛਾ ਪਿਆਰੇ ਭਾਈ, ਆਪਾਂ ਸਈਦ ਭਾਈ ਕੋ 4 ਪੱਠਾਂ ਲਈਆਂ, ਕਿਸ ਰੇਟ ਨਾਲ ਲਈਆਂ ਨੇ? ਅਸੀਂ ਪੱਠਾਂ ਲਈਆਂ ਨੇ 22000 ਤੋਂ। ਠੀਕ ਹੈ। ਤੇ 25000 ਦਾ ਅਸੀਂ ਬੱਕਰਾ ਲਿਆ ਜੀ। ਬਿਹਤਰ ਹੈ ਸਰ। ਤੇ ਪੱਠਾਂ ਵੀ ਆਪਾਂ ਇਨਸ਼ਾਅੱਲਾ ਦੋਸਤਾਂ ਨੂੰ ਚੈੱਕ ਕਰਵਾ ਦਿੰਦੇ ਆ ਜੀ। ਸਈਦ ਭਾਈ ਹੁਣ ਇੱਕ ਇੱਕ ਕਰਕੇ ਜ਼ਰਾ ਇਧਰ ਸਾਨੂੰ ਚੈੱਕ ਕਰਵਾ ਦਿਓ ਕਿਹੜੀ ਕਿਹੜੀ ਪੱਠ ਕਿਸ ਹਿਸਾਬ ਕਿਤਾਬ ਦੀ ਹੈ। बेहतर है जी माशाल्लाह। अच्छा इन्हां दी एज किन्नी किन्नी हैगी है जी? एक एक बच्चे दी ते एक बच्चे दी उम्र दस दिओ जी किन्नी किन्नी? उम्र 5 महीने तो लाके 3.5 महीने तक। ठीक है, विच कुछ 5 दे या कुछ मिन के 3 दे। बकरा 6 महीने दा, 6 माह दा बकरा वा। ठीक, अब ब्रीडर चेक करवाया जी इधर। बेहतर है सर माशाल्लाह। ठीक है जी। ये ना ज़ोनैर साहब जी साडे को ना बाजी होने ते भाई होए ने अपना मां पोती ने जी जी ਤੇ ਆਏ ਨੇ ਝੰਗ ਚੋਂ। ਠੀਕ ਹੈ। ਇਹ ਤੁਹਾਨੂੰ ਦੱਸਣਗੇ ਵੀ ਇਹ ਕਿਵੇਂ ਕਿਵੇਂ ਸਾਡੇ ਕੋਲ ਪਹੁੰਚੀ ਹੈ, ਕਿਸ ਤਰ੍ਹਾਂ ਸਾਡੇ ਕੋਲ ਆਏ ਨੇ ਤੇ ਕਿਸ ਤਰ੍ਹਾਂ ਨੂੰ ਦਿਖਾਈਆਂ ਕੋ ਪੱਠਾ ਆਪਾਂ ਨਾਲ ਜਾ ਕੇ। ਬਿਹਤਰ ਹੈ ਜੀ। ਛੋਟੀ ਪੱਠ ਇੱਧਰ ਕਰਿਆ ਜੀ, ਉਹ ਪਰਲੀ ਛੋਟੀ ਪੱਠ। ਹਾਂ ਇਹਦੀ ਕੁਆਲਿਟੀ ਜ਼ਰਾ ਚੈੱਕ ਕਰੋ, ਕੰਨ ਵਗੈਰਾ ਦੇ। ਠੀਕ ਹੈ ਜੀ ਮਾਸ਼ਾਅੱਲਾ। ਇਹ 3 ਮਾਹ ਦੀ ਹੋ ਸਕਦੀ ਤਕਰੀਬਨ। ਠੀਕ ਹੈ ਜੀ। ਅੱਛਾ ਜੀ, ਹੁਣ ਅਸੀਂ ਜਿਹੜੇ ਸਾਡੇ ਮਿਲ ਕੇ ਪਰਚੇਜ਼ ਕਰਨ ਆਏ ਨੇ ਪਾਰਟੀ, ਉਹਨਾਂ ਨਾਲ ਗੱਲ ਕਰ ਲੈਣੇ। ਅੱਛਾ ਮੈਮ, ਇਹ ਪੱਠਾਂ ਤੁਸੀਂ 22,000 ਨੂੰ ਖਰੀਦੀਆਂ ਨੇ, ਤੁਸੀਂ ਕਿਸ ਇਲਾਕੇ ਤੋਂ ਆਏ ਜੇ? ਅਸੀਂ ਝੰਗ ਦੇ ਇਲਾਕੇ ਤੋਂ ਆਏ ਹਾਂ। ਝੰਗ ਚੋਂ। ਤੇ ਪਹਿਲਾਂ ਵੀ ਤੁਹਾਡਾ ਕੋਈ ਇਸ ਕੰਮ 'ਚ ਤਜਰਬਾ ਵਗੈਰਾ ਹੈਗਾ? ਨਹੀਂ ਤਜਰਬਾ ਤੇ ਕੋਈ ਨਹੀਂ, ਲੇਕਿਨ ਇਹ ਕਿ ਮੈਂ YouTube ਤੇ ਭਾਈ ਅਸ਼ਰਫ ਦਾ ਚੈਨਲ ਦੇਖਿਆ ਜ਼ੁਨੈਰ ਦਾ, ਤੇ ਮਤਲਬ ਇਸ ਤਰ੍ਹਾਂ YouTube ਤੇ ਦੇਖ ਦੇਖ ਕੇ ਬਸ ਸ਼ੌਕ ਪੈਦਾ ਹੋਇਆ ਕਿ ਮਤਲਬ ਔਰਤ ਨੂੰ ਖੁਦ ਕਮਾਉਣਾ ਚਾਹੀਦਾ। ਬਿਹਤਰ ਹੈ ਜੀ। ਤੇ ਕਿਸੇ ਦਾ ਮੁਤਾਜ ਨਹੀਂ ਹੋਣਾ ਚਾਹੀਦਾ, ਯਾਨੀ ਕਿ ਇਹ ਮਿਹਨਤ ਹੈ ਜੀ ਜੀ ਜਿੰਨੀ ਹੋ ਸਕੇ ਕਰਨੀ ਚਾਹੀਦੀ। ਤੇ ਮਾਸ਼ਾਅੱਲਾ ਅੱਲਾਹ ਪਾਕ ਇਹਨਾਂ ਦੀ ਬਰਕਤ ਪਾਵੇ ਤੇ ਬੜੀ ਆਮਦਨ ਇਹਨਾਂ ਦੀ। ਬਿਲਕੁਲ ਜੀ। ਤੇ ਹਰ ਔਰਤ ਨੂੰ ਮੈਂ ਤੇ ਮਸ਼ਵਰਾ ਦਿੰਦੀ ਹਾਂ, ਹਰ ਭੈਣ ਨੂੰ ਇਹ ਕੰਮ ਕਰਨਾ ਚਾਹੀਦਾ। ਇਹ ਮਿਹਨਤ ਦਾ ਕੰਮ ਹੈ, ਇਹ ਹਰ ਔਰਤ ਕਰ ਸਕਦੀ ਹੈ। ਘਰ ਬਹਿ ਕੇ ਵੀ ਕਰ ਸਕਦੀ ਹੈ, ਆਪਣਾ ਸਿਲਾਈ ਕਢਾਈ ਦੇ ਨਾਲ ਨਾਲ ਆਪਣਾ 1-2 ਜਿੰਨਾ ਹੋ ਸਕਦਾ ਹੈ ਅੱਛੀ ਬੱਕਰੀ ਰੱਖਣ ਤੇ ਉਹਦੇ ਨਾਲ ਆਪਣਾ ਮੁਨਾਫਾ ਕਮਾਉਣ। ਅੱਛਾ, ਆਪਾਂ ਪਰਚੇਜ਼ਿੰਗ ਕੀਤੀ ਹੈ ਬੇਸਿਕਲੀ ਇਹ ਚੀਜ਼ਾਂ ਦੀ, ਆਪਾਂ ਨੂੰ ਲੱਗਦਾ ਨਹੀਂ ਆਪਾਂ ਥੋੜੀਆਂ ਮਹਿੰਗੀਆਂ ਲਈਆਂ ਨੇ? ਨਹੀਂ ਮਹਿੰਗੀਆਂ ਨਹੀਂ ਹਨ। ਅਗਰ ਅੱਲਾਹ ਪਾਕ ਇਹਨਾਂ ਦੇ ਸਾਹ ਲੰਮੇ ਕਰੇ ਤੇ ਮਹਿੰਗੀਆਂ ਨਹੀਂ ਹਨ। ਇਹ ਹੋਰ 2-4 ਮਹੀਨੇ ਤੋਂ ਬਾਅਦ 6 ਮਹੀਨੇ ਤੋਂ ਬਾਅਦ ਇਨਸ਼ਾਅੱਲਾ ਇਹਨਾਂ ਆਪਣਾ ਹਿਸਾਬ ਕਿਤਾਬ ਪੂਰਾ ਡਬਲ ਮੁਨਾਫਾ ਹੋ ਜਾਣਾ ਮੈਨੂੰ। ਬਿਹਤਰ ਹੈ ਜੀ। ਅੱਲਾਹ ਪਾਕ ਇਹਨਾਂ ਦੇ ਇਨਸ਼ਾਅੱਲਾ ਬੇਸ਼ੱਕ। ਅੱਛਾ ਜੀ, ਇਹ ਹੁਣ ਤੁਸੀਂ ਗੱਲ ਕੀਤੀ ਕਿ ਔਰਤਾਂ ਵੀ ਮਿਲ ਕੇ ਆਪਣੇ ਘਰ ਰਹਿ ਕੇ ਕੰਮ ਕਰ ਸਕਦੀਆਂ ਨੇ, ਇਹ ਤੁਸੀਂ ਹੁਣ ਲੈ ਕੇ ਜਾਓਗੇ, ਇਹਨਾਂ ਦੀ ਖੁਰਾਕ ਵਗੈਰਾ ਤੁਸੀਂ ਕਹਿੰਦੇ ਇਹਨਾਂ ਨੂੰ ਦਿਓਗੇ? ਅਸੀਂ ਇਹਨਾਂ ਨੂੰ ਕੁਝ ਸਬਕ ਚਾਰਾ ਵੀ ਪਾਵਾਂਗੇ ਤੇ ਕੁਝ ਇਹ YouTube ਤੋਂ ਹੀ ਦੇਖਿਆ ਸੀ, ਮਤਲਬ ਇਹ ਵੰਡਾ ਵਗੈਰਾ ਮੱਕੀ ਹੋ ਗਈ, ਦਲੀਆ ਹੋ ਗਿਆ ਕਣਕ ਦਾ, ਤੇ ਉਹ ਅਸੀਂ ਪਿਸਾ ਕੇ ਰੱਖੇ ਹੋਏ ਨੇ। ਤੋ ਇਹਨਾਂ ਨੂੰ ਪਾਵਾਂਗੇ, ਇਹਨਾਂ ਕੋ ਅੱਛਾ ਸੀ ਮੁਨਾਫਾ ਲਵਾਂਗੇ। ਬਿਹਤਰ ਹੈ ਜੀ। ਅੱਛਾ ਬੇਸਿਕਲੀ ਤੁਹਾਡਾ ਜਿਹੜਾ ਘਰ ਹੈ ਉਹ ਇੱਕ ਗਾਉਂ 'ਚ ਹੈ ਜਾਂ ਕਿਸੇ ਸ਼ਹਿਰ 'ਚ ਹੈ? ਹਾਂ ਨਹੀਂ ਗਾਉਂ 'ਚ। ਠੀਕ ਹੈ। ਅੱਛਾ, ਜਿਹੜੀ ਸ਼ਹਿਰ 'ਚ ਮਿਲ ਕੇ ਰਹਿਣ ਵਾਲੇ ਦੋਸਤ ਜਾਂ ਔਰਤਾਂ ਜੋ ਵੀ ਨੇ ਸਾਡੀ ਮਾਂ ਭੈਣਾਂ, ਉਹ ਵੀ ਇਹ ਕੰਮ ਸ਼ੁਰੂ ਕਰ ਸਕਦੇ ਨੇ? ਬਹੁਤ ਅੱਛੇ ਤਰੀਕੇ ਨਾਲ ਕਰ ਸਕਦੇ ਨੇ। ਗਾਉਂ ਦੀ ਨਿਸਬਤ ਸ਼ਹਿਰ 'ਚ ਬਹੁਤ ਅੱਛੇ ਤਰੀਕੇ ਨਾਲ ਹੋ ਸਕਦਾ, ਕਿਉਂਕਿ ਉੱਥੇ ਅਗਰ ਤੁਸੀਂ ਇੱਕ ਬੱਕਰੀ ਵਾਸਤੇ ਵੀ ਅਗਰ ਖੁਰਾਕ ਲੈਣਾ ਚਾਹੋ ਤਾਂ ਤੁਸੀਂ ਡੇਲੀ ਵੀ ਲੈ ਸਕਦੇ ਹੋ। 20 ਰੁਪਏ ਦੀ 25 ਰੁਪਏ ਦੀ ਇੱਕ ਬੱਕਰੀ ਦੀ ਖੁਰਾਕ ਲੱਗਦੀ ਹੈ। ਠੀਕ ਹੈ। ਉਹ ਤਾਂ ਤੁਹਾਨੂੰ ਬੜਾ ਮੁਨਾਫਾ ਬਖਸ਼ ਕੰਮ ਹੈ, ਕਿਉਂਕਿ ਅਸੀਂ ਤਾਂ ਜਾਣਾ ਤੇ ਲੈ ਕੇ ਆਉਣੀ ਹੈ। ਸਹੀ ਹੈ। ਸ਼ਹਿਰ 'ਚ ਬੈਠੇ ਉਹਨਾਂ ਨੂੰ ਬਹੁਤ ਪ੍ਰੋਫਿਟ ਇਸ ਚੀਜ਼ 'ਚ। ਬਿਹਤਰ ਹੈ ਜੀ। ਅੱਛਾ ਹੈ, ਤੁਸੀਂ ਤਕਰੀਬਨ ਸਟਾਰਟ ਕੀਤਾ ਮੀਨ ਕਿ ਅੱਜ ਦੀ ਪਹਿਲੀ ਦਫਾ ਜਾਨਵਰ ਦੀ ਪਰਚੇਜ਼ਿੰਗ ਕੀਤੀ? ਹਾਂਜੀ ਬਿਲਕੁਲ ਪਹਿਲੀ ਦਫਾ। ਠੀਕ ਹੈ। 4 ਪੱਠਾਂ ਤੇ 1 ਬੱਕਰਾ ਜੀ। ਬਿਹਤਰ ਹੈ ਜੀ। ਅੱਛਾ, ਇਸ ਤੋਂ ਇਲਾਵਾ ਮਿਲ ਕੇ ਤੁਹਾਡਾ ਕੋਈ ਇਨ ਫਿਊਚਰ ਕੋਈ ਪਲਾਨ ਹੈ ਕਿ ਮਜ਼ੀਦ ਕੰਮ ਨੂੰ ਇਨਕਰੀਜ਼ ਕਰੋਗੇ ਜਾਂ ਸਿਰਫ ਇੰਨੇ ਤੱਕ ਹੀ ਸਟਾਰਟ ਤੇ ਰੱਖਣਾ ਹੈ? ਇਨਕਰੀਜ਼ ਕਰਾਂਗੇ ਮਾਸ਼ਾਅੱਲਾ, ਅੱਲਾਹ ਪਾਕ ਨੇ ਅਗਰ ਚਾਹਿਆ ਤੇ ਫਿਰ ਅਸੀਂ ਆਵਾਂਗੇ। ਫਿਰ ਅਸੀਂ ਥੋੜ੍ਹੀਆਂ ਇਸ ਤੋਂ ਅੱਛੀ ਕੁਆਲਿਟੀ ਵਿੱਚ ਮਤਲਬ ਥੋੜ੍ਹੀਆਂ ਬੜੀਆਂ ਲੈ ਕੇ ਜਾਵਾਂਗੇ। 4-5 ਹੋਰ ਜਿਹੀਆਂ 10-1 ਬੱਕਰੀਆਂ ਹੋ ਜਾਣ। ਬਿਹਤਰ ਹੈ ਜੀ। ਫਿਰ ਘਰ ਦਾ ਸਰਕਟ ਅੱਛਾ ਚੱਲ ਜਾਂਦਾ। ਠੀਕ ਹੈ। ਅੱਛਾ ਜੀ, ਸਟਾਰਟਿੰਗ ਰੇਟ ਦੀ ਗੱਲ ਕਰ ਲਈ ਆਪਾਂ 22,000 ਨੂੰ ਮਿਲ ਕੇ 5 ਤੋਂ 6 ਜਾਨਵਰ ਦੀ ਏਜ ਹੋ ਸਕਦੀ ਜਿਹੜੇ ਆਪਾਂ ਪਰਚੇਜ਼ ਕੀਤੇ ਨੇ। ਸਟਾਰਟਿੰਗ ਰੇਟ ਆਪਾਂ ਕਿੱਥੋਂ ਸੀ ਸਟਾਰਟ ਜੀ? ਇਹਨਾਂ ਨੇ 26-27 ਤੋਂ ਸਟਾਰਟ ਕੀਤਾ ਜੀ ਜੀ। ਤੇ ਫਿਰ ਬੜਾ ਯਾਨੀ ਕਿ ਜ਼ੋਰ ਲਾਇਆ ਭਾਈ ਅਸ਼ਰਫ ਨੇ ਜੀ ਜੀ ਕਿ ਮੈਂ ਇਹ ਝੰਗ ਤੋਂ ਆਏ ਨੇ, ਇੰਨੀ ਦੂਰੋਂ ਆਏ ਨੇ, ਤੁਸੀਂ ਕੋਈ ਕਦਰ ਕਰੋ। ਠੀਕ ਹੈ। ਤੇ ਫਿਰ 22,000 ਤੇ ਬੜਾ ਮੁਸ਼ਕਲ ਨਾਲ ਮੰਨੇ ਨੇ। ਬਿਲਕੁਲ ਬਹੁਤ ਮੁਸ਼ਕਲ ਨਾਲ ਮੰਨੇ ਨੇ। ਇਹ ਸੀ ਕਿ ਮੈਂ ਤੇ ਗੱਲ ਹੀ ਸੁਣੀ ਹੈ ਨਾ ਭਾਈ ਅਸ਼ਰਫ ਦੀ, ਸਾਡੇ ਸਾਹਮਣੇ ਲੈ ਕੇ ਆਏ ਨੇ ਉਹਨਾਂ ਅਗਲਿਆਂ ਦੇ ਘਰ, ਬੜਾ ਜ਼ੋਰ ਲਾਇਆ ਨੇ, ਆਪਣਾ ਕਰਕੇ ਮਾਲ ਲਿਆ ਨੇ, ਯਾਨੀ ਸਾਡਾ ਕਰਕੇ ਨਹੀਂ ਮਿਲਿਆ। ਬਿਹਤਰ ਹੈ ਜੀ। ਭਾਈ ਅਸ਼ਰਫ ਨਾਲ ਜਿਹਨੇ ਵੀ ਮਤਲਬ ਲੈਣਾ ਅਗਰ ਰਾਬਤਾ ਕਰ ਲਵੇ ਤਾਂ ਮੈਂ ਕਹਿੰਦੀ ਉਹ ਬਿਹਤਰ ਰਹਿ ਜਾਏਗੀ। ਨਹੀਂ ਜੀ, ਅਸੀਂ ਸੇਲ ਪਰਚੇਜ਼ਿੰਗ ਕਰਵਾਉਂਦੇ ਨਹੀਂ। ਇੰਜ ਤੁਸੀਂ ਆਏ ਜੇ ਇੰਜ ਕੋਈ ਆ ਜਾਂਦਾ ਇੰਜ ਹੀ ਅਸੀਂ ਕਰਨੇ, ਬਾਕੀ ਕਿ ਅਸੀਂ ਆਪਣਾ ਨਹੀਂ ਕਰਦੇ। ਅੱਛਾ ਜੀ, ਚੀਜ਼ਾਂ ਬੇਸਿਕਲੀ ਕੁਝ ਛੋਟੀਆਂ ਵੀ ਨੇ
ਆਪਾਂ ਅਗਰ ਮੰਡੀ ਰੇਟ ਦੀ ਗੱਲ ਕਰੀਏ ਉਹਨਾਂ ਦੀ ਕੀਮਤ ਥੋੜੀ ਜਿਹੀ ਮੰਡੀ 'ਚ ਬੰਦਾ ਜਾਵੇ ਕੰਮ ਹੋ ਸਕਦੀ, ਠੀਕ ਹੈ ਨਾ, ਸਿੱਧੀ ਜੀ ਗੱਲ ਹੈ। ਆਪਾਂ ਕੀ ਇਹਨਾਂ ਦੀ ਬਲੱਡ ਲਾਈਨ ਦੇਖ ਕੇ ਪਰਚੇਸਿੰਗ ਕੀਤੀ ਹੈ, ਇਸ ਵੇਲੇ ਤਾਂ ਆਪਾਂ ਥੋੜ੍ਹੀਆਂ ਮਹਿੰਗੀਆਂ ਮਿਲੀਆਂ, ਠੀਕ ਹੈ ਨਾ, ਸਿੱਧੀ ਜੀ ਗੱਲ ਹੈ। ਬਾਕੀ ਜੀ ਇਸ ਚੀਜ਼ ਜਿਸ ਤੁਹਾਨੂੰ ਮਾਂ ਚੈੱਕ ਕਰਵਾ ਦਿੰਦੇ ਇਸ ਬੱਕਰੀ ਦੀ ਵੀ, ਇਹਨਾਂ ਦੀਆਂ ਵੀ ਟਰਾਈ ਕਰਾਂਗੇ ਮਾਲ ਦੇ ਵਿੱਚ ਜਾ ਕੇ ਤੇ ਮਾਮਾ ਤੁਹਾਨੂੰ ਵਿਖਾਉਣਾ ਵਾ। ठीक है जी, ठीक है, ले लो। अच्छा जी, ये जो चीज़ है ना जी जी, हाँ जी, मिठू साहब नाल राबता करवाने सर। हाँ जी, लो सर फटो माइक। हाँ जी, मिठू भाई को लईਆਂ ने पठा। ਚੱਕ ਨੰਬਰ ਟੱਪੋ सर पहले अपना एड्रेस दस दिओ। ਬਿਹਤਰ ਹੈ ਸਰ। ਸਰ ਇਹ ਜਿਹੜੀਆਂ ਚੀਜ਼ਾਂ ਬੇਸਿਕਲੀ ਤੁਸੀਂ ਵੀ ਹੁਣ ਸੇਲ ਕੀਤੀਆਂ ਨੇ, ਅਗਰ ਮੰਡੀ ਸੇਲ ਕਰਦੇ, ਸਿੱਧੀ ਗੱਲ ਤੁਹਾਡੀ ਚੀਜ਼ ਦੀ ਮੈਂ ਗੱਲ ਨਹੀਂ ਕਰ ਰਿਹਾ, ਅਗਰ ਕੋਈ ਬੰਦਾ ਮੰਡੀ ਐਡੀ ਚੀਜ਼ ਲੈ ਕੇ ਆਂਦਾ ਕਿੰਨਾ ਕੁ ਰੇਟ ਹੋਏਗਾ 6 ਮਹੀਨਿਆਂ ਦੀ ਪੱਠ ਦਾ ਮੰਡੀ ਰੇਟ? ਮੰਡੀ ਜਿਹੜਾ ਇਹਨਾਂ ਦਾ ਹੈਵੀ ਰੇਟ ਹੈ, 25000 ਮੰਗੀ ਜਾਂਦਾ, 30000 ਮੰਗੀ ਜਾਂਦਾ, ਠੀਕ ਹੈ। ਆਪੋ ਆਪਣਾ ਹਿਸਾਬ। ਅੱਛਾ, ਇਹ ਰੇਟ ਵਧਾਏ ਕਿ ਇਹਨਾਂ ਨੇ ਜੀ? ਇੰਨੇ ਰੇਟ ਹੁਣ ਦੇਖੋ ਨਾ, ਅੱਜ ਆ ਜਿਹੜਾ ਜਦੋਂ ਦਾ ਮਾਲ ਨੈਟ ਤੇ ਚੱਲਣ ਲੱਗਾ ਵਾ YouTube ਨੈਟ ਨੇ ਕੰਮ ਚਲਾਤਾ ਸਰ, ਤੇ ਕੰਮ ਮਾਲ ਮਹਿੰਗਾ ਕਰਦਾ ਵਾ। ਬਿਹਤਰ, ਖਰੀਦਾਰ ਵੀ ਜ਼ਿਆਦਾ ਹੋ ਗਿਆ ਅੱਗੇ ਨਾਲ, ਖਰੀਦਾਰ ਬਹੁਤ ਜ਼ਿਆਦਾ ਹੋ ਗਏ ਨੇ, ਬਿਹਤਰ ਹੈ ਜੀ, ਕਾਫੀ ਜ਼ਿਆਦਾ ਦਿਹਾੜੀ 'ਚ 50 ਬੰਦੇ ਪੁੱਛਦੇ ਨੇ ਮਾਲ, ਬਹੁਤ ਆਲਾ ਹੋ ਗਿਆ ਸਰ, ਬਹੁਤ। ਅੱਛਾ, ਇਹ ਹੁਣ ਪੱਠਾਂ ਆਪਾਂ ਸੇਲ ਜਿਹੜੀਆਂ ਕਰਤੀਆਂ, ਇਹਨਾਂ ਤੋਂ ਇਲਾਵਾ ਕੋਈ ਜਾਨਵਰ ਮੌਜੂਦ ਨੇ ਇਸ ਏਜ ਦੇ? ਕੋਲੇ ਖੜੇ ਨੇ 35-40 ਜਾਨਵਰ ਹੋਣੇ ਨੇ। ਠੀਕ ਹੈ ਜੀ, ਉਹਨਾਂ ਵਿੱਚ ਕੁਝ ਦੋਗਲੇ ਤੇ ਕੁਝ ਅੱਛੇ ਵੀ ਹੈਗੇ ਨੇ ਜੀ? ਹਾਂਜੀ, ਵਿੱਚ ਅੱਛੀਆਂ ਬੱਕਰੀਆਂ ਨੇ, ਵੱਡੀਆਂ ਜੀ। ਹਾਂਜੀ, ਵੱਡੀਆਂ ਤੋਂ ਆਪਾਂ ਚੈੱਕ ਕਰਵਾਉਂਦੇ ਦੋਸਤਾਂ ਨੂੰ। ਹਾਂਜੀ, ਉਹ ਪੱਠ ਦੀ ਵੀ ਲੈ ਕੇ, ਹਾਂ ਆ ਵੀ ਲੈ ਕੇ ਆ ਜੀ, ਠੀਕ ਹੈ। ਇਹ ਹੁਣ ਜਿਹੜੀ ਇਹ ਛੋਟੀ ਪੱਠ ਦਿਖਾ ਰਹੇ ਆਪਾਂ ਦੋਸਤਾਂ ਨੂੰ, ਇਹ ਇਧਰਲੀ ਉਰਲੀ ਸਾਈਡ ਵਾਲੀ ਲੰਮੇ ਕੰਨਾਂ ਵਾਲੀ, ਇਹਦੀ ਮਾਂ ਕਿਹੜੀ? ਆ ਮਾਂ ਹੈ, ਗਰੰਟੀ ਹੈ ਜੀ ਬਿਲਕੁਲ ਇਹਦੀ ਮਾਂ। ਹਾਂਜੀ, ਇਹ ਅਸੀਂ ਆਪਣੀ ਸ਼ੋਰਟੀ ਤੇ ਲੈ ਕੇ ਦਿੱਤੀਆਂ। ਬਾਕੀ ਇੱਕ ਆ ਵੀ ਮਾਸ਼ਾਅੱਲਾ, ਇਹ ਸਾਈਡ ਵੀ ਇਹਦੇ ਕਿਹੜੇ ਬੱਚੇ ਆ? ਇਹਦੀ ਉਹ ਫੜ ਕੇ ਲਿਆ ਬੱਕਰਾ ਇਹਦਾ ਜੀ, ਪਰ ਮੂਵ ਕਰਿਆ ਸਿਰ ਥੋੜਾ ਜਿਹਾ। ਇਸ ਬੱਕਰੀ ਦਾ ਜੀ ਬੱਕਰਾ ਪਰਚੇਜ਼ ਕੀਤਾ, ਲਿਆ ਸੀ ਸਿਰਫ ਥੋੜਾ ਜਿਹਾ ਮਹਿੰਗਾ ਕਿਉਂਕਿ ਬਲੱਡ ਲਾਈਨ ਨੂੰ ਦੇਖ ਕੇ, ਠੀਕ ਹੈ ਨਾ, ਸਾਨੂੰ ਬੱਕਰੀ ਦੇ ਰਿਕਾਰਡ ਦਾ ਪਤਾ। ਅੱਛਾ ਜੀ, ਇਹ ਬੱਕਰੀ ਮੈਨੂੰ ਕਿ ਜਦੋਂ ਸਰ ਸਿਰਫ ਪਰਾਂ ਲੈ ਕੇ ਜਾਇਆ ਜੇ ਇਹਨੂੰ, ਇਹਦਾ ਪਰਾਂ ਲਾਇਓ ਕਿਤੇ, ਇਹਦਾ ਕੱਦ ਕਾਠ ਵੀ ਚੈੱਕ ਕਰਵਾ ਦਈਏ, ਠੀਕ ਹੈ ਜੀ, ਬਿਹਤਰ ਹੋ ਗਿਆ। ਅੱਛਾ, ਇਹ ਇਹਦੀ ਕਿਹੜੀ ਸਰ ਧੀ ਹੈ? ਇਹਦੀ ਆ ਛੋਟੀ ਪੱਠ ਦੀ ਮਾਂ ਹੈ ਜੀ, ਇਹਦੇ ਕੰਨ ਛੱਡਿਆ ਸਰ, ਬਿਹਤਰ ਹੈ ਮਾਸ਼ਾਅੱਲਾ, ਠੀਕ ਹੈ ਜੀ। ਇਹ ਜ਼ਨੈਰ ਸਾਹਿਬ ਗਿਫਟ ਤੌਰ ਦਿੱਤੀਆਂ ਬੱਕਰੀਆਂ ਜੀ, ਬੱਚੇ ਲੈ ਕੇ ਜੀ, ਇਹ ਆਪਣੇ ਮਿੱਠੂ ਭਾਈ ਕੋ ਜੀ, ਤੇ ਇਹ ਭਾਈ ਨੂੰ ਲੈ ਕੇ ਦਿੱਤੀਆਂ, ਇਹਨਾਂ ਦੇ ਵਾਲਦ ਦੋਵੇਂ ਨਾਲ ਸਨ, ਠੀਕ ਹੈ। ਤੇ ਇਹਨਾਂ ਨੂੰ ਕੋਲ ਮਾਵਾਂ ਵਿਖਾਈਆਂ ਇਹਨਾਂ ਦੇ ਨਾਲ, ਵਾਲਦਾਂ ਕੋਲ ਬਲੱਡ ਲਾਈਨ ਦੀ ਗਾਰੰਟੀ ਵੇਖ ਕੇ ਆਪਾਂ ਮਿਲ ਕੇ ਚੀਜ਼ਾਂ ਯਾਨੀ ਲਈਆਂ, ਕਿ ਮੈਂ ਆਪਣੇ ਥਰੂ ਗਾਰੰਟੀ ਤੌਰ ਲੈ ਕੇ ਦਿੱਤੀਆਂ, ਹਾਂਜੀ, ਸ਼ੌਕੇ ਤੌਰ। ਔਰ ਇਹ ਪੱਠਾਂ ਵਾਕਈ ਮਹਿੰਗੀਆਂ ਸਨ, ਠੀਕ ਹੈ। ਔਰ ਮਿੱਠੂ ਭਾਈ ਦੀ ਸ਼ਾਬਾਸ਼ ਹੈ ਜਿਹਨੇ ਨਾ ਸਾਡਾ ਇਤਰਾਮ ਕੀਤਾ, ਮਹਿਮਾਨਾਂ ਦਾ ਵੀ ਸਾਡਾ ਵੀ। ਜੀ ਜੀ, ਉਹਨੇ ਪਹਿਲੀ ਗੱਲ ਹੋਰ ਵਿਖਾਈ ਸੀ, ਫਿਰ ਉਹਨੇ ਕਿਹਾ ਯਾਰ ਜੋ ਤੁਸੀਂ ਆ ਗਏ ਜੀ, ਹਾਂਜੀ, ਤੇ ਅੱਗੋਂ ਜਿਹਨਾਂ ਲਈਆਂ ਵਾ ਉਹਨਾਂ ਨਾਲ ਗੱਲ ਕਰਾਓ। ਠੀਕ ਹੈ ਜੀ, ਲੋ ਬਈ। ਅਗਰ ਇਹਨਾਂ ਅੱਛਾ ਭਾਈ, ਚੀਜ਼ਾਂ ਆਪਾਂ ਪਰਚੇਜ਼ ਕਰ ਲਈਆਂ, ਤੁਸੀਂ ਸੈਟੀਸਫਾਈ ਹੈਗੇ ਜੀ? ਆਪਾਂ ਸਹੀ ਰੇਂਜ ਚ ਲੈ ਲਈਆਂ ਨੇ? ਹਾਂਜੀ, ਸੈਟੀਸਫਾਈ ਹੈ, ਠੀਕ ਹੋ ਗਿਆ, ਠੀਕ ਰੇਂਜ ਚ ਆ ਗਈਆਂ ਇਨਸ਼ਾਅੱਲਾ, ਇਨਸ਼ਾਅੱਲਾ ਸਰ। ਬਾਕੀ ਜੀ ਇਹਨਾਂ ਦੀ ਬਲੱਡ ਲਾਈਨ ਅੱਛੀ ਹੈ, ਅਗਰ ਮੰਡੀਓ ਲੈਂਦੇ ਆਪਾਂ ਨੂੰ ਉਹਨਾਂ ਦੀ ਬਲੱਡ ਲਾਈਨ ਮਾਂ ਦੇ ਰਿਕਾਰਡ ਦਾ, ਪਿਓ ਦੇ ਰਿਕਾਰਡ ਦਾ ਇਲਮ ਨਹੀਂ ਹੋਣਾ ਸੀ। ਹੁਣ ਤੁਸੀਂ ਗਾਰੰਟੀ ਨਾਲ ਇਹ ਕਹਿ ਸਕਦੇ ਜਦੋਂ ਇਨਸ਼ਾਅੱਲਾ ਇਹ ਬੱਚੇ ਪੈਦਾ ਕਰਨਗੀਆਂ, ਦੁੱਧ ਦੀ ਇਹਨਾਂ ਦੀ ਮਿਲਕਿੰਗ ਐਵਰੇਜ ਵੀ ਅੱਛੀ ਹੋਏਗੀ, ਇਨਸ਼ਾਅੱਲਾ ਇਹਨਾਂ ਦੇ ਕੱਦ ਵੀ ਮਜ਼ੀਦ ਇਨਕਰੀਜ਼ ਹੋਣਗੇ, ਠੀਕ ਹੈ। ਬਾਕੀ ਸਰ ਆਪਣਾ ਐਡਰੈਸ ਤੁਸੀਂ ਵੀ ਇੱਕ ਦਫਾ ਬੋਲ ਦਿਓ। ਪੂਰਾ ਘਰ ਦਾ ਦੱਸ ਦਿਓ। ਮੇਰਾ ਜੀ ਘਰ ਰੁਸਤਮ ਸਰਗਾਨਾ ਸਟੇਸ਼ਨ ਦੇ ਨਜ਼ਦੀਕ ਹੈ, ਚੰਗ ਜ਼ਿਲ੍ਹੇ ਦੇ ਵਿੱਚ। ਬਿਹਤਰ ਹੈ। ਤੇ ਇਹ ਸਿਰਫ ਮਿਲ ਕੇ ਤੁਸੀਂ ਸਟਾਰਟ ਕੀਤਾ ਕੰਮ ਹਜੇ? ਹਾਂਜੀ, ਸਟਾਰਟ। ਤੇ ਸਰ ਇਹ ਨੰਬਰ ਵੀ ਆਪਣਾ ਬੋਲ ਦਿਓ। 0343 0343 790 790 8899। 8899, ਠੀਕ ਹੈ। ਤੇ ਤੁਸੀਂ ਬੇਟਾ ਪੜ੍ਹਦੇ ਜੀ? ਹਾਂਜੀ, ਮੈਂ ਪੜ੍ਹਦਾ ਹਾਂ ਜੀ। ਤੇ ਕਿੰਨਵੀਂ ਪੜ੍ਹ ਰਹੇ ਆ? ਮੈਂ 14ਵੀਂ ਪੜ੍ਹਨਾ। 14ਵੀਂ ਪੜ੍ਹਨਾ। ਇਹ ਬੱਕਰੀਆਂ ਦਾ ਤੈਨੂੰ ਵੀ ਸ਼ੌਂਕ ਪੈ ਗਿਆ, ਯਾਨੀ ਕਿ ਵੀ ਨਾਲ ਪੜਾਂਗਾ ਵੀ ਨਾਲ ਹਾਂਜੀ, ਬਣਾਵਾਂਗਾ, ਨਾਲ ਭਾਈ ਦਾ ਵੀ, ਨਾਲ ਬੱਕਰੀਆਂ ਦਾ ਵੀ, ਨਾਲ ਸਟੱਡੀ ਵੀ, ਸਾਰਾ ਫਿਰ। ਜੱਟ ਬਰਾਤ ਹੀ ਬੰਦਾ। ਹਾਂਜੀ, ਚਲੋ ਕੋਈ ਮਾਸ਼ਾਅੱਲਾ ਬੜਾ ਸ਼ੌਂਕ, ਬੱਚਾ ਪੜ੍ਹ ਵੀ ਰਿਹਾ ਤੇ ਨਾਲੇ ਮਾਲ ਦਾ ਸ਼ੌਂਕ ਕਰ ਰਿਹਾ। ਜੀ ਜੀ। ਅੱਛਾ ਸਰ, ਹੁਣ ਲੈ ਲਿਆ ਆਪਾਂ ਜਾਨਵਰ, ਤੁਸੀਂ ਇਹਨਾਂ ਨੂੰ ਮੀਨ ਕਿ ਕਿੰਜ ਲੈ ਕੇ ਜਾਣਾ ਚੰਗ ਵਾਲੀ ਸਾਈਡ ਤੇ? ਕਾਰਗੋ ਕੀ ਸੀਨ ਤੁਹਾਨੂੰ ਹੀ ਪਤਾ ਹੋਣਾ। ਹਾਂ, ਇਹਨਾਂ ਦਾ ਨਾ ਕੋਈ ਗੱਡੀ ਵਗੈਰਾ ਦਾ ਸਿਸਟਮ ਕਰਾਉਂਦੇ ਆ, ਠੀਕ ਹੈ, ਤਾਂ ਹੀ ਲੈ ਕੇ ਜਾਣਾ। ਉਹ वैसे तो ਜਾਂਦੇ नहीं ना, ਹਾਂਜੀ, काफ़ी सफर बन जाता है। बिल्कुल बिल्कुल, ठीक है जी। अच्छा जी, मैंने नंबर आपको ले दिया इनका, बाकी टोटल डिटेल भी दे दी है, किस रेंज में ली, किस रेट में लिए जानवर, ठीक है। तो वीडियो एंड करते हैं, मिलते हैं इंशाल्लाह कल वाली वीडियो में, तब तक के लिए अल्लाह हाफिज़ सर। एक काम करना, नंबर देता था मेरा? हाँ नहीं। अच्छा नंबर, अच्छा मैं आपको इनका नंबर ले सर, नंबर बोल दो अपना एक बार। 0343 12 66 365 365। होणगीਆਂ? हाँ जी, वो तो इंशाल्लाह जिवें दा माल चाहिए मिल जाएगा। अच्छा, ठीक है, बेहतर है सर। अच्छा जी, वीडियो एंड करते, नंबर वगैरह मैंने आपको सबका ले दिया है, बाकी इंशाल्लाह टोटल सीन चेक करवा दिया है। मिलते हैं इंशाल्लाह फिर कल वाली वीडियो में, तब तक के लिए अल्लाह हाफिज़ सर।